हाँ जी लो जी मिलो जी सीपे नू। जवाब थोड़े चलिया अगला हरेक कहना हुण तैनू मैं दस्सदा जिहड़ा जित गया उहना कहना मैनू सारे नहीं पाइया जिहड़ा हार गया उहना कहना मैनू किसे ने नहीं पाया जी हमेशा हुंदे ही आ यानी असीं इहदे वी कहिंदे वी इस गल्लां विच मूंह मोटे जिहे हो जांदे आ फर्क जिहा पै जांदा फर्क जिहा हुण तीन बार साडे सहमती होई आ कोई रौला नहीं कोई वधिया तां सारा पिंड मिलजुल के सही तां किसे नूं कोई फर्क नहीं पैगा यानी आहे हुंदा थोड़ा टाइम होऊगा फिर उह तां हौली हौली सट जाणा पर इक वार तां होणा ही आ हां इक वार तां हो जांदा यानी ਜਿਹੜਾ ਬਣ ਗਿਆ ਉਹਨੂੰ ਸਾਰਿਆਂ ਨੇ ਪਾਈਆਂ ਜਿਹੜਾ ਹਾਰ ਗਿਆ ਉਹਨੂੰ ਕਿਸੇ ਨੇ ਨਹੀਂ ਪਾਈ ਹੈਗੀ ਜਿਹੜਾ ਬਣ ਗਿਆ ਉਹਨੂੰ ਸੋਚਣਾ ਹੀ ਨਹੀਂ ਵੀ ਮੈਨੂੰ ਕਿਹਨੇ ਪਾਈ ਕਿਹਨੇ ਨਹੀਂ ਪਾਈ ਅਗਲੇ ਨੇ ਹੁਣ ਇਹੀ ਕਹਣੇ ਮੈਨੂੰ ਸਾਰਿਆਂ ਨੇ ਪਾਈਆਂ ਬਣਨਾ ਇੱਕ ਨਹੀਂ ਹੈ ਜਿੱਥੇ ਨਖੜੇ ਤੇ ਚਾਰ ਖੜੇ ਜਿੱਥੇ ਮਰਜੀ ਬਣਨਾ ਇੱਕ ਨਹੀਂ ਹੈ ਬਣਨਾ ਇੱਕ ਨਹੀਂ ਹੈ ਇਹੀ ਜੇ ਕਿਤੇ ਸਹਿਮਤੀ ਨਾਲ ਚੀਜ਼ ਬਣਦੀ ਫਿਰ ਗੱਲ ਕੁਸੋਰ ਬਣ ਜਾਂਦੀ ਹੈ ਹੁਣ ਤਾਂ ਚਲੋ ਆਪਾਂ ਰਾਤ ਵੀ ਘੁੰਮੇ ਆ ਬਥੇਰੇ ਲੋਕ ਕਹਿੰਦੇ ਅਸੀਂ ਆਏ ਲਾਉਂਗੇ ਹਿਸਾਬ ਅਸੀਂ ਆਏ ਕਰਿਆ ਕਰੋ ਆਏ ਕਰੋ ਉਹ ਟਾਈਮ ਕੋਈ ਨਹੀਂ ਕੁਛ ਕਰਦਾ ਹੈਗਾ ਵੀ ਚੱਲੀ ਜਾਂਦਾ ਇੱਕ ਨੇ ਹੁਣ ਤੱਕ ਚੱਲਦਾ ਆਇਆ ਤੇਰੇ ਸਾਹਮਣੇ ਸਰਕਾਰਾਂ ਚੱਲੀ ਜਾਂਦੀਆਂ ਇਹ ਆਈਚੀ ਦੇ ਥੋੜਾ ਜਿਹਾ ਕੰਮ ਸਟਾਰਟ ਹੋ ਜਾਂਦਾ ਹੁਣ ਇੱਕ ਘਰ ਆ ਤੇਰਾ ਉਹਦੇ ਇੱਕ ਬੰਦਾ ਮੁਖੀ ਹੁੰਦਾ ਉਹ ਸਰਪੰਚ ਵਾਲੇ ਕੰਮ ਹੁਣ ਪਿੰਡ ਦਾ ਸਰਪੰਚ ਮੁਖੀ ਬਣਾ ਦਿੰਦਾ ਸਮਝ ਇੱਕ ਨੇ ਕਿਹਾ ਬਲਾਕ ਬਣ ਜਾਂਦੇ ਆ ਬੰਦਾ ਵੀ ਬਣ ਉਹਨਾਂ ਦਾ ਹੋਰ ਮੁਖੀ ਬਣ ਜਾ ਜ਼ਿਲ੍ਹਾ ਬਣ ਜਾ ਜ਼ਿਲ੍ਹੇ ਦਾ ਹੋਰ ਬਣ ਜਾ ਉੱਪਰ ਤੱਕ ਮੰਤਰੀ ਜਾ ਕੇ ਪ੍ਰਧਾਨ ਮੰਤਰੀ ਜਾ ਕੇ ਇੱਕ ਨੇ ਚੱਲੀ ਜਾਂਦੇ ਇੱਕ ਨੇ ਚੱਲੀ ਜਾਂਦੇ ਇਹਦਾ ਬਣ ਜਾਂਦਾ ਜੇ ਚੇਅਰਮੈਨ ਬਣ ਜਾ ਫਿਰ ਬਲਾਕ ਸੰਮਤੀ ਦਾ ਬਣ ਜਾਂਦਾ ਇੱਕ ਨੇ ਹੋ ਜਾਂਦਾ ਇਹ ਯਾਨੀ ਇਹ ਵੀ ਸਾਹਮਣੇ ਵਾਲੀ ਚੀਜ਼ ਆ ਇਹ ਵਰਤੋਂ ਜੇ ਹੁਣ ਬੰਦਾ ਸਹੀ ਕਰੇ ਨਾ ਸਰਪੰਚੀ ਜੀ ਇਸ ਵਰਤੋਂ ਲੱਗੀ ਚੀਜ਼ ਅਗਲੇ ਦਾ ਕੰਮ ਪੂਰਾ ਹੁੰਦਾ ਫੈਸਲਾ ਜਿਹੜਾ ਪਿੰਡ 'ਚ ਹੋਣਾ ਚਾਹੀਦਾ ਗੱਲ ਸਹੀ ਦੱਸੇ ਝੂਠ ਨਾ ਹੋਏ ਇੱਕ ਪਾਸੇ ਪਾਰਟੀ ਕਹਿੰਦਾ ਕਰੇ ਦੂਈ ਦਾ ਵੀ ਗਾਹਾਂ ਨੂੰ ਬੰਦਾ ਸੰਮਤੀ ਕਰਨਾ ਬੁਲਾਓ ਘਰ ਨੂੰ ਆ ਜਾ ਸਮਝ ਗਿਆ ਉਹ ਘਰ ਨੂੰ ਆ ਜੀ ਜ਼ਰੂਰਤ ਹੋਣੀ ਚਾਹੀਦੀ ਹੈ ਹੋਣੀ ਚਾਹੀਦੀ ਹੈ ਵੀ ਭਾਈ ਤੂੰ ਗਲਤ ਦੇ ਘੰਟੇ ਤੱਕ ਗਲਤ ਨੂੰ ਗਲਤ ਕਹਿਣਾ ਚਾਹੀਦਾ ਬੰਦਾ ਪੜਿਆ ਲਿਖਿਆ ਹੋਵੇ ਹਾਂ ਜਿਹੜਾ ਹੁਣ ਸਾਨੂੰ ਤਾਂ ਭਾਈ ਕੰਮ ਅੱਜ ਕੱਲ੍ਹ ਅੰਗਰੇਜ਼ੀ ਦਾ ਜ਼ਿਆਦਾ ਸਾਨੂੰ ਤਾਂ ਉਹ ਆਉਂਦੀ ਨਹੀਂ ਹੈਗੀ ਬੰਦਾ ਕਿਸੇ ਅਫਸਰ ਨਾਲ ਗੱਲ ਕਰਨ ਵਾਲਾ ਹੋ ਜਾਂਦਾ ਗੱਲ ਕਰਨਾ ਭਾਈ ਸਾਡੇ ਪਾਸ ਜਿਹੜਾ ਮਰਜ਼ੀ ਬਣ ਜਾਵੇ ਪਰ ਪਿੰਡ ਦਾ ਵਿਕਾਸ ਕਰ ਦੋ ਵਿਕਾਸ ਵਾਲਾ ਚਾਹੀਦਾ ਬਾਬਾ ਤੇ ਸਾਹਮਣੇ ਹੈ ਵੀ ਆਹੀ ਪਹਿਲਾਂ ਸੀਸੇ ਦੇ ਵੀਡੀਓ ਚ ਵੀ ਵੇਖ ਕੇ ਨਾ ਲਾਇਆ ਨਹੀਂ ਸਾਡੇ ਪਿੰਡ ਚ ਕੋਈ ਸਹੂਲਤ ਨਹੀਂ ਦੇਖੇ ਬਹੁਤ ਪਿੰਡ ਯਾਰ ਉਹ ਪਤਾ ਨਹੀਂ ਕਿਹਦੇ ਤੋੜਦਾ ਲੱਗਾ ਸੀਸੇ ਲੱਗੇ ਕੋਲ ਹਵਾ ਨੇ ਤੋੜਦਾ ਭਾਈ ਉਹ ਕਿਹੜਾ ਕਸੂਰ ਨਹੀਂ ਹੈਗਾ ਉਹ ਉੱਥੇ ਲਾਉਂਗੇ ਯਾਰ ਆਪਾਂ ਜਿਹਦਾ ਤੂਫਾਨ ਜਾ ਆਇਆ ਤਾਂ ਗਾਦਾ ਉਹ ਉਧਰ ਵੀ ਆਇਆ ਪੜਦਾ ਮੈਂ ਰਬਿੰਦਰ ਨਾਲ ਫੇਰ ਫਸਾਤਾ ਉਹਨੂੰ ਸਕਰੂ ਹੈ ਨਾ ਨਾ ਗੱਲ ਨਹੀਂ ਸਕਰੂ ਮੇਰੇ ਕੋਲ ਪਏ ਆ ਕਰ ਗੰਨ ਆਪਾਂ ਦੁੱਲੇ ਦੇ ਲਿਆਉਂਗੇ ਉਹ ਲਾ ਦਾਂਗੇ ਉਹ ਲਾ ਦੇਣੇ ਆਪਾਂ ਭਲੇ ਵਾਲਾ ਕੰਮ ਹਾਂ ਭਲੇ ਵਾਲਾ ਹੁਣ ਹੁਣ ਆਇਆ ਤੇ ਨਾ ਸਾਨੂੰ ਕੋਜ ਨਹੀਂ ਜਾਏਗਾ ਹਾਂ ਹੁਣ ਇਹ ਹਜੇ ਕੋ ਆ ਗਿਆ ਸੀ ਦੇਖਦੇ ਸੀ ਸਾਨੂੰ ਦੇਖਦੇ ਸੀ ਸੀ ਅਸੀਂ ਪੇ ਉਧਰ ਨੂੰ ਦੇਖਣਾ ਹੀ ਨਹੀਂ ਐਕਸੀਡੈਂਟ ਹੋਣ ਦੇ ਬਾਅਦ ਹੀ ਹੁਣ ਬਹੁਤ ਆ ਮੋੜ ਪਰ ਡੈਰੀ ਵਾਲਾ ਸੀਸਾ ਸਾਹਮਣੇ ਇਹ ਪਰ ਗਰਦ ਪੈ ਜਾਂਦੀ ਧੁੰਦਲਾ ਹੋ ਜਾਂਦਾ ਇਹ ਬੰਦੇ ਦੀ ਆਦਤ ਪੈ ਜਾਂਦੀ ਉੱਕਣੇ ਬਿੰਦਰ ਦੁੱਧ ਲੈਣ ਆਉਂਦਾ ਡੈਰੀ ਦੇ ਇਹਨਾਂ ਘਰ ਤੇ ਡੋਲੀ ਜੇ ਪਾਣੀ ਅੱਧੀ ਭਰ ਕੇ ਲਿਆਉਣੀ ਆ ਸੀਸੇ ਬਿਮਾਰਦਾ ਸੀਸੇ ਬਿਮਾਰਨੀ ਆ ਸੀਸੇ ਨੇ ਸਾਫ਼ ਹੋ ਜਾਣ ਦਿਨ ਚੜ੍ਹ ਜਾਣ ਇੱਕ ਕਿਸਮ ਦਾ ਸੀਸੇ ਦੇਖ ਕੇ ਸਾਰਾ ਦੇਖਣ ਲੱਗਦਾ ਇਹਨਾਂ ਰੋਜ਼ ਸਾਫ਼ ਕਰ ਲੈ ਸੀਸਾ ਨਹੀਂ ਉਹ ਟੀਨ ਜੀ ਹੈ ਨਾ ਟੀਨ ਨਹੀਂ ਹੈਗੀ ਬਾਈ ਇਹ ਤਾਂ ਲਫਾਫਾ ਕਾਗਜ਼ ਆ ਹਲਾ ਅੱਛਾ ਇਹ ਤਾਂ ਕਾਗਜ਼ ਐ ਉਂਗਲੀ ਮਾਰ ਵਿੱਚ ਨਹੀਂ ਜਾਂਦਾ ਐ ਨਿਆਣੇ ਲੱਗੇ ਤੇ ਮਾਰ ਨਿਆਣੇ ਵੀ ਘੂਰੇ ਸੀ ਤਾਂ ਬੱਚੇ ਵੇਚ ਨਹੀਂ ਖਰਾਬ ਨਹੀਂ ਸਾਡੇ ਕਿਸੇ ਨੇ ਵੀ ਕਰਿਆ ਹੈਗਾ ਜੱਸੀ ਨੇ ਬਾਈ ਉਹ ਹਵਨ ਨੇ ਬੜਾ ਕੰਮ ਕਰਿਆ ਹੈ ਜੱਸੀ ਆਸਟ੍ਰੇਲੀਆ ਆਸਟ੍ਰੇਲੀਆ ਸਾਡੇ ਪਿੰਡ ਦੇ ਇਹ ਮੁੰਡਾ ਸਾਡੇ ਪਿੰਡ ਦਾ ਬਾਈ ਸਾਡੇ ਚਾਚੇ ਦਾ ਮੁੰਡਾ ਉਹ ਬਹੁਤ ਢੋਲੀ ਕਹਿੰਦੇ ਢੋਲੀ ਢੋਲੀ ਕਹਿੰਦੇ ਬਾਈ ਕਹਿੰਦੇ ਜੱਸੀ ਕਹਿੰਦੇ ਆ ਵੀ ਇਹ ਮੈਂ ਹੋਰ ਪਿੰਡਾਂ 'ਚ ਵੀ ਦੇਖਿਆ ਇਹ ਹੁੰਦੀ ਸੋਚ ਸੋਚ ਆਪਾਂ ਨੇ ਆਪਣੇ ਦਿਮਾਗ 'ਚ ਆਹੀ ਗੱਲ ਲਾਈਟਾਂ ਵੀ ਲੱਗੀਆਂ ਮੈਂ ਅੱਜ ਕੱਲ ਹੁਣ ਲਾਈਟਾਂ ਦਾ ਵੀ ਬਹੁਤ ਫਾਇਦਾ ਲਾਈਟ ਵਾਲੇ ਤੇਰੇ ਸਾਹਮਣੇ ਦੇਖ ਲੈ ਹੁਣ ਮੈਂ ਤੈਨੂੰ ਦੱਸਦਾ ਵੀ ਮੈਂ ਪੰਜ ਚਾਰ ਪੰਜ ਦਿਨ ਖੰਡਪੁਰ ਸਾਹਿਬ ਦੇ ਜਾਣਾ ਆਉਣਾ ਪੈਂਦਾ ਉਹਦਾ ਯਾਨੀ ਅੱਗੇ ਅਸੀਂ ਜੇ ਕਿਤੇ ਰਾਤ ਨੂੰ 8 ਤੇ 10 ਡਿਊਟੀ 10 ਵਜੇ ਘਰ ਆ ਜਾਣਾ ਕਿ ਦੂਏ ਦਿਨ ਹੁੰਦੀ ਸੀ ਉੱਥੇ ਥੋੜਾ ਜਿਹਾ ਪੈਣ ਆਰਾਮ ਕਰਨਾ ਥੋੜਾ ਔਖਾ ਹੋ ਜਾਂਦਾ ਕਿ ਕਿਤੇ ਸਪੀਕਰ ਚੱਲੀ ਜਾਂਦਾ ਖੜਕਾ ਹੋ ਜਾਂਦਾ ਖੜਕਾ ਫੇਰ 4 ਵਜੇ ਲਾ ਜਾਂਦਾ ਇੱਕ ਜਿਹੜਾ ਪਾਠੀ ਨੂੰ ਠਾਲ ਲਾਉਂਦੇ ਤੇ ਉਹ ਬੋਲ ਪੈਂਦੇ ਤੇ ਸਾਰੇ ਨਹੀਂ ਖਰਾਬ ਹੁੰਦੀ ਵੀ ਹੁਣ ਆਹ 10 ਕੁ ਦਿਨ ਤੇ ਨਾ 15 ਤੇ ਐ ਸਾਡੇ ਪਿੰਡਾਂ 'ਚ ਘੇਰਨ ਲੱਗ ਗਏ ਰੋਡ ਪਰ ਪਿੰਡਾਂ 'ਚ ਘੇਰ ਲੱਗ ਗਿਆ ਆਹ ਬੁੱਢੇਪੁਰੇ ਘੇਰਦੇ ਆ ਬੁੱਢੇਪੁਰੇ ਘੇਰਦੇ ਆ ਹੁਣ ਉੱਥੇ ਰਹਿ ਜੀਦਾ ਚੁੱਪ ਕਰਕੇ ਮੈਂ ਲਾਈਟ ਦਾ ਫਾਇਦਾ ਬਹੁਤ ਹੈ ਮੈਂ ਉਦੋਂ ਆਇਆ 10 ਵਜੇ ਮੇਰੇ ਸਾਰਾ ਦਿਮਾਗ 'ਚ ਹੀ ਰਿਹਾ ਯਾਰ ਦਿਮਾਗ ਤਾਂ ਆਉਂਦੀ ਆ ਮਹਿਕ ਰਾਈ ਰੌਣ ਦੇ ਇੱਕ ਐ ਚਮਕੌਰ ਸਾਹਿਬ ਤੇ ਉੱਥੇ ਦੇ ਗੱਡੀ 'ਚ ਆਏ ਬੇਲੇ ਨੂੰ ਘੁੰਮ ਕੇ ਇਹਨਾਂ ਕੋਲ ਬੇਲੇ ਜਿਹੜੇ ਮੋੜ 'ਚ ਪੈਂਦੇ ਆ ਮਜਾਵਤ ਕੋਲ ਤੇ ਉੱਥੇ ਦੇ ਗੱਡੀ ਵਾਲੇ ਮਗਰ ਲੱਗ ਗਏ ਫਿਰ ਉਹ ਤੇਰਾ ਜਗਤ ਪਰ ਟੱਪ ਕੇ
ਇਹਨਾਂ ਨੇ ਮੂਹਰੇ ਗੱਡੀ ਲਾ ਲਈ। ਅੱਛਾ ਬਾਕੀ ਨੇ ਕੁਆਂਟਾਂ ਜੇ ਅਸੀਂ ਭਜਾ ਕੇ ਕੋਲ ਨੂੰ ਲਿਖਾਈ ਆ ਨਹੀਂ ਗੱਡੀ ਚ ਗੱਡੀ ਵੱਜ ਗਈ ਸੀ ਕਹਿੰਦਾ ਰੋਕ ਲਏ ਤੇ ਹਾਂ ਰੋਕ ਲਏ ਤੇ ਗੱਡੀ ਜੀ ਬੰਦੇ ਨੂੰ ਘੇਰਦੇ ਪਹਿਲਾਂ ਆਹ ਕੰਮ ਨਾ ਬਾਈ ਜਿਹੜੇ ਮੇਰੇ ਟਰੱਕ ਵਾਲੇ ਇੱਧਰ ਜਾਂਦੇ ਯੂਪੀ ਮੇਰਠ ਕੰਨੀ ਜਾਂਦੇ ਉੱਥੇ ਹੁੰਦਾ ਤਾਂ ਰਾਤ ਨੂੰ ਨਾ ਉਹ ਮੇਖਾਂ ਵਾਲੀ ਪੱਟੀ ਜੀ ਲਾਈ ਵੀ ਸੀ ਵੀ ਰੋਕ ਲੈਂਦੇ ਤੇ ਪਰ ਹੁਣ ਸਾਡੇ ਪੰਜਾਬ 'ਚ ਹੋ ਗਿਆ ਜੰਗਲ ਰਾਜ ਬਣਾ ਜੰਗਲ ਰਾਜ ਬਣਾਤਾ ਬਾਈ ਯਾਰ ਡਰਦੇ ਕਿਆ ਉਹਨਾਂ ਕੋਲ ਹੁਣ ਤੂੰ ਦਾ ਸਿਰਤੇ ਆਪਣਾ ਤੇਰੇ ਕੋਲ ਕਿਹੜਾ ਨਾਰਮਲ ਜਾ ਰਿਹਾ ਨਾਰਮਲ ਜਾ ਰਿਹਾ ਚੋਰੀਆਂ ਲੱਗ ਗਏ ਮੋਟਰਾਂ ਹੁਣ ਕੇਬਲਾਂ ਵੱਢ ਹੋਣ ਲੱਗ ਗਈਆਂ ਸਾਡੇ ਉਹ ਚੀਜ਼ ਦਾ ਬਚਾਓ ਦਾ ਹੁਣ ਪਿੱਛੇ ਜੇ ਸਮਾਨ ਚੱਕ ਹੋਣ ਲੱਗਦੇ ਬਾਹਰ ਪਏ ਉਹ ਰੱਖ ਦਿੰਦੇ ਸਾਡੇ ਫਾਲੇ ਪਏ ਆ ਸਵਾਗੇ ਪਏ ਅਸੀਂ ਅੰਦਰ ਲੈ ਗਏ ਤੇ ਹੁਣ ਫੇਰ ਬਾਹਰ ਕੱਢ ਗਏ ਵੀ ਬਾਈ ਪਹਿਲਾਂ ਪਹਿਰੇ ਲੱਗਦੇ ਤੇ ਠੀਕ ਆ ਪਹਿਰੇ ਦਾ ਚਲੋ 50% ਦਾ ਅਸਰ ਪੈਂਦਾ ਹੀ ਵੀ ਯਾਰ ਪਿੰਡ ਚ ਵੀ ਪਹਿਰਾ ਲੱਗਦਾ ਠੀਕ ਆ ਚਾਹੇ ਜਿਹੜੇ ਦੂਏ ਨੇ ਇਹੋ ਜਿਹਾ ਕੰਮ ਕਰਨਾ ਆਉਣਾ ਚੋਰੀ ਵਾਲਾ ਵੜ ਦਿੰਦਾ ਵੀ ਪਹਿਰਾ ਲੱਗਿਆ ਪਿੰਡ ਪਹਿਰਾ ਲੱਗਿਆ ਪਹਿਰੇ ਦਾ ਬਹੁਤ ਫਾਇਦਾ ਲੋ ਬਾਈ ਡਰ ਰਹਿੰਦਾ ਉਧਰ ਤੇਰਾ ਇੱਥੇ ਮੋਟਰਸਾਈਕਲ ਗਿਰਿਆ ਆਪਣੇ ਬੰਦੇ ਕਹਿੰਦੇ ਠੇਕੇਦਾਰੂ ਪੀਂਦੇ ਪਤਾ ਜਾਗਤ ਵਾਲ ਪੀਂਦੇ ਤੇ ਪੰਜ ਜਣੇ ਦੇ ਹੈ ਮਿਸਤਰੀ ਦੇ ਉਹਨਾਂ ਨੂੰ ਉੱਥੇ ਕਿਸੇ ਗੱਲ ਪਿੱਛੇ ਤੂੰ ਤੂੰ ਮੈਂ ਹੋ ਗਈ ਦੋ ਬੰਦਿਆਂ ਗੱਲ ਉਹਦੇ ਵਿੱਚ ਦੋ ਬੰਦੇ ਲੰਘ ਗਏ ਤਿੰਨ ਰਹਿ ਗਏ ਇਹ ਆਪਣੇ ਇਧਰ ਨੂੰ ਆ ਗਏ ਉਹਨਾਂ ਨੇ ਆਪਣੇ ਦੋ ਬੰਦੇ ਹੋਰ ਬੁਲਾ ਲਏ ਜਿਹਨਾਂ ਤੂੰ ਤੂੰ ਮੈਂ ਹੋਈ ਇੱਥੇ ਲਿਆ ਕੇ ਆਪਣੇ ਪਿੰਡ ਕੋਲ ਘੇਰੇ ਆ ਉਹਨਾਂ ਦੇ ਮਾਰੇ ਆ ਹੈਗੇ ਨੇ ਕਿਰਚਾ ਕੁਰਚਿਆਂ ਕੋਲ ਇੱਕ ਦੇ ਲੱਗੀ ਆ ਉਹ ਛੱਡ ਕੇ ਮੋਟਰਸਾਈਕਲ ਗੰਨੇ ਚ ਉਹਨੂੰ ਭੱਜ ਕੇ ਪਿੰਡ ਨੂੰ ਨੀ ਭੱਜੇ ਮਨਸੂਹੇ ਜਾ ਕੇ ਨਿਕਲੇ ਆ ਪਿੱਛੇ ਵਿੱਚ ਫਿਰ ਇੱਥੇ ਦੇ ਜਿਹੜੇ ਨੇ ਮਾਰਨਾ ਦਾ ਉਹ ਮੋਟਰਸਾਈਕਲ ਉਹਨਾਂ ਦੇ ਵੀ ਗਿਰ ਗਿਆ ਇਹਨਾਂ ਦੇ ਵੀ ਗਿਰ ਗਿਆ ਕਾਲੀ ਵਿੱਚ ਇੰਨੇ ਬੰਦੇ ਨੇ ਹੋਰ ਨਾ ਕੇ ਘੇਰ ਲਿਆ ਤੇ ਰੋਕਣੇ ਵਾਲੇ ਹੋਰ ਵੀ ਹੈਗਾ ਡਿਊਟੀ ਤੇ ਆਉਂਦਾ ਵੀ ਤੁਸੀਂ ਆ ਕੇ ਘਰ ਆਇਆ ਕਰ ਉਹ ਭੱਜ ਗਏ ਉਹਨਾਂ ਦਾ ਮੋਟਰਸਾਈਕਲ ਚੱਕ ਕੇ ਭੱਜ ਗਏ ਹੌਲੀ ਹੌਲੀ ਮੋਟਰਸਾਈਕਲ ਤੇ ਰੌਲਾ ਪੈਂਦਾ ਵੇਲੇ ਚੌਂਕੀ ਚਲੀ ਗਿਆ ਚੌਂਕੀ ਦੇ ਬਾਅਦ ਵਾ ਫਿਰ ਪਹਿਲਾਂ ਤਾਂ ਉਹਨਾਂ ਨੂੰ ਸਮਝ ਲੱਗੀ ਹੋਈ ਗੱਲ ਫਿਰ ਬਾਅਦ ਪਤਾ ਲੱਗਾ 10 ਸਾਲ ਤੇ ਇੰਨਾ ਹਾਲਤ ਮਾੜਾ ਹੋ ਗਿਆ ਹਾਲ ਮਾੜਾ ਹੀ ਹੁੰਦਾ ਹੁੰਦਾ ਐਕਸੀਡੈਂਟ ਹੁੰਦਾ ਤਾਂ ਬੰਦੇ ਨੂੰ ਪੀਜੀਆਈ ਘਰ ਉੱਪਰ ਸਿਵਲ ਹਸਪਤਾਲ ਕਿਤੇ ਲੈ ਕੇ ਜਾਂਦੇ ਤੇ ਉਹਦਾ ਪਰਸ ਸਾਂਭ ਕੇ ਰੱਖਣਾ ਉਹਦਾ ਮੋਬਾਈਲ ਸਾਂਭ ਕੇ ਰੱਖਣਾ ਜਾਂ ਉਹਦੀ ਫੈਮਿਲੀ ਆ ਗਈ ਇੱਥੇ ਭਾਈ ਆ ਫੜੋ ਮਾਂ ਆਪਣੀ ਠੀਕ ਹੁਣ ਵੀ ਕੀ ਕਰਦੇ ਆ ਚੱਕਣਾ ਨੀ ਪਹਿਲਾਂ ਪੈਂਚ ਉਹਦੀ ਚੈਨ ਚੱਕਣੀ ਆ ਫਿਰ ਪਰਸ ਖੋਲਣਾ ਦਾ ਫਿਰ ਫੋਨ ਉਹਦਾ ਫੋਨ ਫਿਰ ਅਬੂ ਚੱਕਰ ਫਿਰ ਅਬੂ ਚੱਕਰ ਅਗਲੇ ਚਿੱਪਾਂ ਚੁੱਪਾਂ ਜੋ ਨੇ ਕੱਢਣੀਆਂ ਸੀ ਜਾਂ ਮਾਹੌਲ ਦਾ ਬਾਈ ਹੁਣ ਬਾਈ ਟਾਈਮ ਬਾਈ ਲੱਗ ਗਿਆ ਸਾਰੇ ਸਮਾਂ ਮਾੜਾ ਹੀ ਆ ਗਿਆ ਸਮਾਂ ਹੋਰ ਵੀ ਚਾਹੇ ਬੰਦਾ ਤਗੜਾ ਚਾਹੇ ਮਾੜਾ ਚੰਡੀਗੜ੍ਹ ਤੇ ਆਏ ਰਾਤ ਨੂੰ ਟਰੈਕਟਰ ਲੈ ਗਏ ਮੰਨ ਲਾ ਵੀ 11 ਵਜੇ ਪਹੁੰਚੇ ਉਰੇ ਕਹਿੰਦਾ ਸਾਡੇ ਮਗਰ ਲੱਗ ਗਏ ਬੁੱਢੇਪੁਰੇ ਤੇ ਫਿਰ ਮੈਂ ਤੁਸੀਂ ਕਿਆ ਕਰਿਆ ਕਹਿੰਦਾ ਆਪਾਂ ਕਹਿੰਦਾ ਵੀ ਚੜਾ ਲੈਣਾ ਉੱਪਰ ਟਰੈਕਟਰ ਕੁਛ ਨੀ ਹੁੰਦਾ ਕਹਿੰਦਾ ਆਪਣੇ ਕੋਲ ਲਾਇਸੈਂਸ ਲੂਸ ਹੈਗਾ ਕਹਿੰਦਾ ਸਾਲੇ ਰਗੜ ਦੇਣਾ ਜੇ ਆ ਗਿਆ ਮੂਹਰੇ ਕਹਿੰਦਾ ਸਾਲੇ ਮੂਹਰੇ ਨੀ ਆਏ ਉਹਦੇ ਬਾਅਦ ਹੋਰ ਕੋਈ ਬੰਦੇ ਘੇਰ ਲੈਣਾ ਉਹਨੇ ਉੱਥੇ ਝੜੀ ਜੀ ਨਾ ਨਦੀ ਕਰਕੇ ਇਹ ਕਹਿੰਦਾ ਮੈਂ ਸੋਚਿਆ ਵੀ ਤਾਂ ਕੁਛ ਵੀ ਹੋਵੇ ਕਹਿੰਦਾ ਮੈਂ ਤਾਂ ਉੱਪਰ ਚੜ ਲੈਣਾ ਟਰੈਕਟਰ ਦਾ ਟਰੈਕਟਰ ਕਿੱਥੋਂ ਲੈ ਜੂਗੇ ਹਾਂ ਕਹਿੰਦਾ ਆਪਣਾ ਤਾਂ ਨਹੀਂ ਲੈ ਕੇ ਜਾ ਸਕਦੇ ਹੈਗੇ ਟਰੈਕਟਰ ਬਚਾਉ ਨਹੀਂ ਨਾਲ ਵਾਲੇ ਕਿਹੜੀ ਛੱਤ ਹੈ ਵੀ ਡੰਡਾ ਨਹੀਂ ਬਚਣਾ ਉਹਨਾਂ ਤੈਨੂੰ ਹੁਣ ਮੈਂ ਦੱਸਦਾ ਇਹ ਵੀ ਗੱਲ ਸਾਡਾ ਮਨਸੂਹੇ ਖੰਡਪੜ ਸਾਹਿਬ ਚੱਲਦਾ ਤਾ ਪਾਠੀ ਨੇ ਸਾਡੇ ਨਾਲ ਉਹਨਾਂ ਦੇ ਰੋਪੜ ਦੇ ਸਮਝਿਆ ਨਾਲੇ ਉਹਨੂੰ ਪੁਲਿਸ ਗਏ ਸੀ ਬੰਦਾ ਉਹ 3 ਪਹੀਆਂ ਵਾਲੀ ਸਕੂਟਰੀ ਪਾਉਂਦਾ ਉਹ ਜਾਂ ਰਾਤ ਨੂੰ ਆਇਆ 10 ਵਜੇ ਆਇਆ ਜਾਂ ਪੁਲ ਪੁਲ ਲੱਖਣ ਲੱਗਿਆ ਉਹਦੇ ਲਾਠੀ ਮਾਰੀ ਉਹਨਾਂ ਨੇ ਜ਼ੋਰ ਗਿਆ ਅੱਛਾ ਲਾਠੀ ਆਏ ਪਿੱਠ ਦੇ ਪਿੱਛੇ ਨੂੰ ਸੀਟ ਵੱਜ ਗਈ ਅੱਛਾ ਇੰਨਾ ਕੁ ਫਰਕ ਪੈ ਗਿਆ 3 ਉਂਗਲ ਦੇ ਜੇ ਕਿਤੇ ਉਹੀ 3 ਉਂਗਲ ਪਿੱਛੇ ਹੁੰਦਾ ਦਿਮਾਗ 'ਚ ਵੱਜਣੀ ਦੀ ਖਤਮ ਦਾ ਪੁਲ ਪੁਲ ਦੇ ਸਕੂਟਰੀ ਥੱਲੇ ਗਿਰਨੀ ਦੀ ਸਾਨੂੰ ਮਨਸੂਏ ਆ ਕੇ ਦੱਸਿਆ ਮੇਰੇ ਕੋਲ ਆਹ ਕੁਛ ਹੋ ਲਿਆ ਅਸੀਂ ਤੈਨੂੰ ਮੈਂ ਕਹਿੰਦਾ ਟਰੈਕਟਰ ਵਾਲੇ ਡੰਡਾ ਮਾਰਨਾ ਉਹਨਾਂ ਨੇ ਟਰੈਕਟਰ ਕਿਆ ਕਰੂ ਸਾਡੇ ਪਿੰਡ ਦਾ ਲਾਉਂਗਾ ਟਰੈਕਟਰ ਆਪਣੇ ਪਿੰਡ ਦਾ ਫੈਕਟਰੀ 'ਚ ਲੱਗਿਆ ਪਤਾ ਉਹਨੂੰ ਸੈਲਰੀ ਮਿਲੀ ਤੀ ਜਿਹੜੇ ਨਾਲ ਦੇ ਭਈਏ ਤੇ ਉਹਨੂੰ ਪਤਾ ਲੱਗ ਵੀ ਸੈਲਰੀ ਮਿਲੀ ਆ ਉਹ ਪੀਣੇ ਖਾਣੇ ਵਾਲਾ ਹੈਗਾ ਤਾਂ ਆਪਣਾ ਆਸਰੋਂ ਕੋਲ ਪੀਣ ਲੱਗ ਗਿਆ ਕਿ ਚੱਲ ਸ਼ਾਮ ਨੂੰ ਚੱਲਦੇ ਘਰ ਨੂੰ ਜਾਂ ਸ਼ਾਮ ਨੂੰ ਆਇਆ ਉਹ ਬੁੱਢੇ ਪੁਰੇ ਜਾ ਕੇ ਉਹਦੇ ਸਿਰ ਮਾ ਮਾਰਿਆ ਦਾਤ ਬੰਦਾ ਬਹੁਤ ਤਕੜਾ ਦਾ ਬੰਦਾ ਬਹੁਤ ਤਕੜਾ ਦਾ ਕੀ ਪਿੱਛੇ ਦੇ ਬਾਹਰ ਕਰਿਆ ਜੇ ਮੂਹਰੇ ਦੇ ਕਰਦੇ ਫਿਰ ਨਹੀਂ ਉਹਨੂੰ ਸਿਆਣ ਲੱਗਾ ਉਹ ਬੰਦਾ ਮੈਂਟਲੀ ਅਪਸੈਟ ਹੋ ਗਿਆ ਮੈਂ ਕਹਿੰਦਾ ਉਹ 1 ਸਾਲ ਅਪਸੈਟ ਰਿਹਾ ਹੈ ਸਾਰਿਆਂ ਨੂੰ ਗਾਲਾਂ ਜਿਹੜਾ ਦੇ ਉਹਦੇ ਬਾਅਦ ਬਾਈ ਲੋਟੇ ਨਹੀਂ ਆਇਆ ਉਹ ਅਖੀਰ ਨੂੰ ਮਰ ਗਿਆ ਬੰਦਾ ਉਹ ਕਿਹਨੇ ਮਾਰਿਆ 10,000 ਪਿੱਛੇ ਮਰ ਗਿਆ ਬੰਦਾ ਦਸ ਹਜ਼ਾਰ ਰੁਪਏ ਪਿੱਛੇ ਪਹਿਲਾਂ ਸਾਲ ਉਹਨੇ ਉੱਕਣਾ ਕੱਢਿਆ
टब्बर पाए नू दबदे साडे पिंड चोरी होई आ बड़ा पिंड चोरी होई आ भाई हजे दहलिया मुंडा हो अच्छे पिंड च किराए पर घर ले गया किथे आ गया हां हरी सिंह दे घर आ गया हो समान चक के अपना ਇੱਥੇ ਉਹ ਪਿੰਡ ਚ ਮਕਾਨ ਦੇਖਦਾ ਫਿਰਦਾ ਵੀ ਮੈਂ ਮੁੱਲੇ ਲੈ ਲੈਣਾ ਉੱਥੇ ਜੀਏ ਨੀ ਕਰਦਾ ਹੁਣ ਉਹਦਾ ਰਹਿੰਦਾ ਦੇਖਦਾ ਹੁੰਦਾ ਕਿੰਨਾ ਟਾਈਮ ਹੋ ਗਿਆ ਰਹਿੰਦੇ ਨੂੰ ਦਹਿਲ ਗਿਆ ਉਹ ਚੱਲ ਤੋ ਜਿਹੜਾ ਲੈ ਗਿਆ ਉਹ ਕਹਿੰਦਾ ਅਗਲਾ ਚੱਲ ਲੈਂਦਾ ਜਵਾਕ ਹੈ ਨਿੰਨੇ ਕਾ ਜੇ ਜਵਾਕਾਂ ਦੀ ਕੋਈ ਸੱਟ ਪੇਟ ਮਾਰੇਗਾ ਜਵਾਕਾਂ ਨੂੰ ਚੱਕ ਲੈ ਗਿਆ ਹੁਣ ਏਸੀ ਵਾਲੇ ਕਮਰੇ ਚ ਭੇਜ ਦਿਓ ਉਹਨਾਂ ਨੂੰ ਬੇੜ ਖੋਜਦੇ ਉਹਨਾਂ ਨੂੰ ਖੜਨਾ ਦਾ ਉਹਨਾਂ ਨੁਕਸਾਨ ਹੋ ਹੱਥੋਂ ਪਾਈ ਹੁਣ ਹੱਥੋਂ ਪਾਈ ਹੁਣ ਉਹਨਾਂ ਕੋਲ ਹਥਿਆਰ ਆ ਬੰਦੇ ਨਾਲ ਲੈ ਕੇ ਬੈਠੇ ਆਏ ਅੱਜ ਕੱਲ੍ਹ ਕੀ ਕਰਦੇ ਜਵਾਕ ਲੈ ਜਾਂਦੇ ਆ ਉਹਦੇ ਬਾਅਦ ਕਹਿੰਦੇ 5 ਲੱਖ ਦੇ ਦਿਓ 6 ਲੱਖ ਦੇ ਦਿਓ ਜਵਾਕ ਤਾਂ ਆਪਣੀ ਪ੍ਰਾਪਰਟੀ ਆ ਜੇ ਤੂੰ ਕਹੇ ਤੇਰਾ ਪੈਸਾ ਕੋਈ ਪ੍ਰਾਪਰਟੀ ਨਹੀਂ ਜਵਾਕ ਤੇਰੀ ਪ੍ਰਾਪਰਟੀ ਆ ਜਵਾਕ ਸਭ ਤੋਂ ਵੱਡੀ ਪ੍ਰਾਪਰਟੀ ਹੈ ਜੇ ਉਹਨਾਂ ਦੇ ਸੱਟ ਪੇਟ ਮਾਰੇ ਯਾਰ ਕੋਈ ਭਾਈ ਬੁਰਾ ਹੀ ਹਾਲ ਹੈ ਰੱਖਣੀ ਪੈਂਦੀ ਕਬੂਤਰਾਂ ਦੀ ਬਹੁਤ ਸਰੋਂ ਚੁਗਦੇ ਆ ਕਬੂਤਰ ਰੱਖੇ ਲੈ ਮਾਸੜ ਰੱਖੇ ਲੈ ਮੈਂ ਕਹਾਂ ਰੱਖਣੇ ਹਾਂ 5 ਲੱਖ ਦੇ ਨਾ ਕਬੂਤਰ ਰੱਖੇ ਨਾ ਕੁੱਤਾ ਰੱਖੇ ਹਾਂ ਕਿਆ ਲਾੜ ਇਹਨਾਂ ਨਾਲ ਕਾਦੇ ਇਹਨਾਂ ਦੇ ਡੰਗਰ ਬੰਨ ਲੋ ਇੱਕ ਲੱਖ ਨਾ ਕਾਦੇ ਇਹਦਾ ਕੋਈ ਫਾਇਦਾ ਨਹੀਂ ਇੱਥੇ ਕੁੱਤਾ ਰੱਖ ਲੈਣਾ ਇੱਥੇ ਲਿਆ ਨਾ ਅੱਧਾ ਬਰਦੀਨ ਫੋਲ ਦੇਣਾ ਉਹਨਾਂ ਨੱਠੇ ਭੱਜ ਫਰੀ ਉਹਨਾਂ ਚਲੋ ਸ਼ੌਕ ਪੂਰੇ ਪੂਸਦੇ ਹੈ ਨਾ ਚੱਲ ਕਈ ਬੰਦੇ ਮਤਲਬ ਸ਼ੌਕੀ ਸ਼ੌਕ ਆਇਆ ਜਿਹੜਾ ਕਬੂਤਰ ਸਰੋਂ ਜ਼ਿਆਦਾ ਪੈਂਦਾ ਮੜ ਕਿਹੜੀ ਬੀਜੀ ਸੱਚੋ ਇਹ ਤਾਂ ਕਿਆ ਸਰੋਂ ਆਹ ਥੋੜੀ ਬਰਸੀਨ ਬਰਸੀਨ ਕੇ ਬਰਸੀਨ ਹਾੜੂ ਨਹੀਂ ਹੈਗੀ ਤੂੰ ਹੀ ਆ ਹਾੜੂ ਦਾ ਕੋਈ ਫਾਇਦਾ ਨਹੀਂ ਯਾਰ ਹਾੜੂ ਦਾ ਬਾਅਦ ਚ ਹਾੜੂ ਸਪਰੇ ਕਰ ਜਿਕਣਾ ਹੋ ਮੈਂ 2 ਕੈਰੇ ਬੀਜਦਾ ਮੈਨੂੰ ਮੈਨ ਲੰਦੇ 8 ਸਾਲ ਹੋ ਗਏ ਹੋਣੇ 7-8 ਸਾਲ ਹੋ ਗਏ ਜਦ ਮੈਂ ਬੀਜੀ ਦੀ ਇੱਕ ਕੈਰਾ ਮੈਂ ਇਹਦਾ ਬੀਜਦਾ ਦਾ ਇੱਕ ਬੀਜਿਆ ਦਾ ਦੂਈ ਦਾ ਦੂਈ ਨਹੀਂ ਮੈਂ ਦੂਈ ਬਾੜ ਨੂੰ ਵੱਡਾ ਲਾਤਦਾ ਦੇਸੀ ਦੇ ਨੂੰ ਉਹ ਪਹਿਲੀ ਬਾੜ ਨੂੰ ਉੱਠਣ ਜਾਂਦੀ ਹੈਗੀ ਇਹ ਤਾਂ ਹੈ ਉੱਠਦੀ ਲੇਟ ਆ ਉੱਠੀ ਲੇਟ ਹੈ ਫਿਰ ਉਹਨਾਂ ਉਹਨਾਂ ਪਿੱਛੇ ਚਲੀ ਜਾਣਾ ਜਦ ਕਿ ਉਹਨਾਂ 2 ਬਾੜਾਂ ਦੇ ਤੇ ਉਹਨਾਂ ਨੇ ਲੇਕੇ ਦਿੱਤੀ ਦੀ ਉੱਠੀ ਹੈ ਬਾੜ ਪਿੱਛੇ ਜਾਂਦੀ ਉਹ ਪਿਛਲੀ ਬਾੜ ਨੂੰ ਪੱਤਾ ਪਿੰਦਾ ਰਿਹਾ ਡੰਡੀ ਰਹਿ ਗਏ ਸੁੰਡੀ ਬਹੁਤ ਲੱਗਦੀ ਦੀ ਸਪਰੇ ਕਰੀ ਸਪਰੇ ਨਾ ਕੁਝ ਨਹੀਂ ਕਰਿਆ ਫਿਰ ਹੁਣ ਦੂਈ ਸਪਰੇ ਕਿਆ ਕਰੀਏ ਦੁਬਾਰੇ ਵੀ ਡੰਗਰਾਂ ਨੇ ਖਾਣਾ ਹੈ ਇਹ ਕਹਿੰਦੇ ਨੂਣ ਦੀ ਸਪਰੇ ਕਰ ਦੋ ਨੂਣ ਮਾਰ ਦਿੰਦਾ ਇਹਨੂੰ ਉਹਨੇ ਨੂਣ ਦੀ ਕਰਤੀ ਉਹਨੇ ਵੀ ਨਹੀਂ ਕੁਝ ਕਰਿਆਗਾ ਉਹ ਡੰਡੇ ਜੀ ਰਹੇ ਉਹ ਬਾੜ ਪਿਛਲੀ ਵੀ ਨਾ ਹੋਈ 3 ਬਾੜਾਂ ਦਿੱਤੀ ਉਹਨੇ ਹਾੜੂ ਨੇ ਹਾੜੂ ਲਿਆ ਮੈਂ ਤਾਂ ਬਾਈ ਅੱਜ ਹਾੜੂ ਤੋਂ ਲਿਆ ਯਾਰ ਹਾੜੂ ਜਿਹੜੀ ਬਾਦ ਵਾਲੀ ਬਾੜਾਂ ਨਾ ਸਪਰੇ ਨਾਲੇ ਹੋਣੀ ਜੋ ਮਰਜ਼ੀ ਕਰ ਲੈ ਤੇਰੇ ਬਲੇਰ ਕੁੱਟ ਲੈ ਲੈਂਦੇ ਆਹੋ ਠੀਕ ਆ ਲੈ ਤਾਂ ਬਲੇਰ ਕੁੱਟ ਆ ਜਿਹੜਾ ਬੀਜ ਮੇਰੇ ਕੋਲ ਘਰ ਦਾ ਰਹਿ ਗਿਆ खुली करके मेन चक्कर पैंदा कहिंदा ऐ कर आ फड़ 4 किलो ले जा वड के पैसे दे दी बस यार ओनू पता भी जिहड़ी पैकिंग विच आ ओह भी मैं ही पाई दी आ इह तां सानू अपना हुंदा ਕਹਿੰਦਾ ਬਈ ਵੱਢ ਕੇ ਪੈਸੇ ਦੇ ਦੀ ਅਪ੍ਰੈਲ ਮਈ ਚ ਪਤਾ ਲੱਗ ਜਾਂਦਾ ਮਾਰਚ ਚ ਕਹਿੰਦਾ ਕਹਿੰਦਾ ਮੈਨੂੰ ਮਾਰਚ ਚ ਪੈਸੇ ਦੇ ਦੀ ਮੈਨੂੰ ਆਪਣਾ ਐਡਰੈਸ ਲਿਖਾਇਆ ਉਹਨਾਂ ਦਾ ਕੰਮ ਸਾਰੀ ਤਸੱਲੀ ਆ ਤਾਂ ਅਗਲਾ ਜ਼ਿੰਮੇਵਾਰੀ ਚੱਕਦਾ ਤਾਂ ਜ਼ਿੰਮੇਵਾਰੀ ਚੱਕਦਾ ਨਹੀਂ ਕਹਿੰਦਾ ਤੈਨੂੰ ਪੈਸਿਆਂ ਦਾ ਹੀ ਆ ਵੀ ਤੇ ਪੈਸੇ ਲੈ ਲੂੰਗਾ ਕਹਿੰਦਾ ਆ ਕੰਮ ਕਰ ਲਾ ਮੈਂ ਬਈ ਉਹ 400 ਪਿੱਛੇ ਥੋੜੀ ਇਹਨਾਂ ਨੇ ਮਾਰ ਕੇ ਆਪਣੇ ਹੁਣ ਮੈਂ ਵੀ ਪਹਿਲਾਂ ਵੀਡੀਓ 2 ਵਾਰ ਦੱਸ ਲਿਆ ਵੀ ਉੱਥੇ ਦੁਕਾਨ ਹੈ ਮੈਨੂੰ ਬਾਈ ਦਾ ਫੋਨ ਆਇਆ ਤਾਂ ਨਿਓਲ ਕੇ ਦੇ ਜਿਹੜਾ ਰੂਟਾ ਬਿਟਰ ਲੈ ਕੇ ਦਾ ਕਹਿੰਦਾ ਮਾਸਰੀ ਆਏ ਬਰਸੀਨ ਵੀ ਮਹਾ ਯਾਰ ਬਰਸੀਨ ਤੇ ਲੈਣਾ ਹੋਇਆ ਉੱਥੇ ਦੇ ਲੈ ਕੇ ਜਾਈ ਉਹਨਾਂ ਦਾ ਗਾਰੰਟੀ ਵਾਲਾ ਹੁੰਦਾ ਬਸ ਵੀ ਬਾਕੀ ਹੁਣ ਪਤਾ ਨਹੀਂ ਬਾਈ ਆਪਣਾ ਆਪਣਾ ਧਰਤੀ ਦੇ ਫਰਕ ਪੈ ਜਾਂਦਾ ਜਾ ਕੇ ਵਧੀਆ ਚੱਲ ਹਾੜੂ ਲਿਆ ਦੇਖ ਲੈ ਤਾਂ ਹਾੜੂ ਕਰਨ ਦੇ ਘਰੇ ਬੀਜਿਆ ਮੈਂ ਪਿਛਲੇ ਸਾਲ ਤਾਂ ਨਹੀਂ ਪਿਛਲੇ ਸਾਲ ਬੀਜਿਆ ਤਾਂ ਮੇਰੇ ਬਥੇਰਾ ਹੋਇਆ ਤਾਂ ਬੀਜ ਲਿਆ ਪਿਛਲੇ ਉਹ ਕਿਆ ਹੁੰਦਾ ਤਾਂ ਅਸੀਂ ਭੇ ਉਸ ਵੇਰੀ ਵੱਢ ਹੁੰਦਾ ਤਾਂ ਸ਼ਾਮ ਸਾ ਕਿਹੜਾ ਹੋ ਜਾਂਦਾ ਤਾਂ ਪਤਾ ਨਹੀਂ ਫਿਰ ਜਣੀ ਆਹ ਚੀਜ਼ ਉਹ ਲੈਰਾ ਵੱਢ ਹੁੰਦਾ ਹਾਂ ਇੱਕ ਨੂੰ ਬਾਈ ਸਪਰੇਅ ਦਾ ਕਰਨੀ ਪੈਂਦੀ ਦੂਆ ਖਤਮ ਹੋ ਜਾਂਦਾ ਪਰਸੀਣ ਉਹ ਰਹਿ ਜਾਂਦਾ ਉਹ ਪਤਾ ਉਹ ਸੁੰਡੀ ਖਾਏ ਉਹ ਗਿਆ ਸੁੱਕੀ ਉਹ ਪਹਿਲੀ ਵਾਰ ਨੂੰ ਥੋੜਾ ਦਬਦਾ ਉਹ ਪਿਛਲੇ ਵੱਢ ਜਾਂਦੇ ਨੇ ਉੱਥੇ ਉਹ ਸੁੰਡੀ ਤੇ ਬਚਾਉਣੀ ਪੈਂਦੀ ਹੈ ਨਹੀਂ ਬਚਾਉਂਗਾ ਖਾ ਲੈਣੀ ਉਹਨੇ ਖਾ ਲੈਣੀ ਪਰਸੀਣ ਮੈਂ 4 ਵਾਰਾਂ ਪੂਰੀਆਂ ਦੇ ਦਿੰਦੀ ਆ ਇੱਕ ਅੱਧੀ ਸੋਹਣੀ ਦੇ ਦਿੰਦਾ ਦਰਮਿਆਨੀ ਵਿੱਚ ਜਾ ਕੇ ਪਰਸੀਣ ਮਾਸਰ ਕੌੜਾ ਹੋ ਜਾਂਦਾ ਖਾਂਦੇ ਨਹੀਂ ਨੰਗਾ अगे कहने डंगर चरी खाया खुश आ ਉਹਨਾਂ ਡੰਗਰ ਅਸੀਂ ਅੱਜ ਕੁਝ ਪਾਇਆ ਹੀ ਨਹੀਂ ਚਰੀਓ ਪਾਈ ਆ ਹੁਣ ਉਹ ਵੀ ਦੇ ਲੈਣਾ ਕਬੂਲ ਲੱਗ ਗਿਆ ਮੈਨੂੰ ਟਾਲੇ ਜਿਹਾ ਕੱਖ ਪਾਉਣੇ ਸ਼ਾਮ ਟੋਕੇ ਮੈਨੂੰ ਪਤਾ ਵੀ ਖਾਤਾ ਲੈਣੇ ਨੇ ਪਿੱਛੇ ਦੇ ਲੱਖ ਜੌਰੇ ਦੇ ਹਾਂ
ਪਰ ਉਹਨੇ ਪਹਿਲਾਂ ਸਿਰ ਵਸਾ ਕੇ ਖਣਾਉਣੇ ਆ ਇਕੱਠੇ ਕਰਨੇ ਆ ਇਕੱਠੇ ਕਰਨੇ ਇਕੱਠੇ ਕਰ ਥੱਲੇ ਮਾਰਨੇ ਸੁੱਕ ਮੰਗਣ ਕੱਟੀ ਨੇ ਇੱਧਰ ਮਾਰਨੇ ਮੈਂ ਸਾਇਦ ਮਾਰਨੇ ਅੱਧੇ ਥੱਲੇ ਗਿਰ ਜਾਂਦੇ ਉਹ ਪੈਰਾਂ ਨਾਲ ਖਰਾਬ ਕਰਨੇ ਇਹਦੇ ਨਾਲ ਤੇ ਪਹਿਲਾਂ ਹੀ ਮੁੱਠੀ ਗਏ ਤੇ ਵਿਖਾਣ ਲੱਗ ਜਾਂਦੇ ਚੁੱਪ ਕਰਕੇ ਭੁੱਲ ਜਾਂਦੇ ਫਸੇ ਗਵਾ ਮੈਂ ਕਿਸੇ ਕੋਲ ਬੋਲ ਤੋਂ ਖੜਾ ਤਾ ਸੀ ਉਹ ਹਿਲਦਾ ਤਾ ਜਿਹੜਾ ਮਸੜਾ ਐ ਕਰਦਾ ਹੁੰਦਾ ਕਹਿੰਦੇ ਬਈ ਲੈ ਜਾ ਤਾ ਮਾੜਾ ਹੁੰਦਾ ਮੇਰੇ ਕੋਲ ਮੈਨੂੰ ਕੋਈ ਪਿੱਛਾ ਨਾ ਮਿਲੇ ਮੈਂ ਲਿਆਇਆ ਭਾਈ ਹਾਰਦੇ ਨੂੰ ਮੈਨੂੰ ਲਿਆਉਣਾ ਹੀ ਪਿਆ ਮੈਂ ਜੂ ਜੋੜਿਆ ਸਤਵੀਰ ਨੇ ਵੀ ਜੋੜਿਆ ਮੈਂ ਵੀ ਜੋੜਿਆ ਸਵੇਰੀ ਮੈਂ ਕੱਖ ਲਿਆਉਣਾ ਸਿਆਮ ਨੂੰ ਸਤਵੀਰ ਨੇ ਲਿਆਉਣੇ ਉਹ 15-20 ਦਿਨ ਭਾਈ ਲੈਣਾ ਅੜ ਗਿਆ ਬੰਨਿਆ ਹੋਇਆ ਜਿਹੜਾ ਹੁਣ ਰੱਖਿਆ ਇਹ ਤਿੰਨ ਘਰਦੇ ਨੇ ਫੜਿਆ ਹੋਇਆ ਛੱਡਤਾ ਕਹਿੰਦੇ ਇਹ ਨੀ ਚੱਲਣਾ ਇਹ ਨੀ ਚੱਲਣਾ ਨਹੀਂ ਨਹੀਂ ਉਹ ਚਿੱਟਾ ਜਿਹਾ ਵਿਚਾਰਾ ਪਹਿਲਾਂ ਸਾਨੂੰ 15 ਦਿਨ ਔਖਾ ਕਰਿਆ ਨੇ ਸਾਡਾ ਲੂਟ ਆਏ ਆ ਗਿਆ ਸੀ ਸਾਡੀ ਮਸ਼ੀਨ ਨੇੜੇ ਦੀ ਅਸੀਂ ਔਖਾ ਸੌਖਾ ਉਸ ਤੱਕ ਲੈ ਜਾਣਾ ਔਖਾ ਸੌਖਾ ਘਰ ਲਿਆਉਣਾ ਐਵੇਂ ਚੱਲੀ ਗਿਆ ਕੰਮ ਟਿਕਿਆ ਗੱਲ ਛੱਡਦੇ ਹਾਂ ਪਰ ਇੱਕ ਆਏ ਆ ਵੀ ਤੂੰ ਖੇਤ ਚ ਇਹਨੂੰ ਰੇੜੇ ਨਾਲ ਬੰਨ ਕੇ ਨੀ ਰੱਖ ਸਕਦਾ ਇਹਨੇ ਚੁਗਣਾ ਹਾਂ ਚੁਗਣੇ ਤੇ ਬਹੁਤ ਤੇਜ਼ ਆ ਇਹ ਹਿਲਿਆ ਹੋਰ ਹੁਣ ਜੱਗੀਰਾਂ ਦੇ ਬੱਚੇ ਆ ਰੇੜੇ ਨਾਲ ਮਾੜਾ ਜਿਹਾ ਬੰਨਦੇ ਉੱਥੇ ਬੈਠ ਜਾਂਦੇ ਹੋਰਨ ਮਾਰੀਆ ਆਪੇ ਸਾਈਡ ਫਿਰ ਚਿੱਟਾ ਬੋਲ ਦਿੱਤਾ ਦੇਖਿਆ ਵੀ ਹੁਣ ਚਲੋ ਇਹ ਬਾਈ ਜਾਨਵਰਾਂ ਦਾ ਉਹ ਆ ਬਾਕੀ ਬਾਈ ਮੌਸਮ ਬਹੁਤ ਘੈਂਟ ਆ ਹੁਣ ਥੋੜੀ ਜਿਹੜੀ ਨਿਗਾਹ ਏ ਮੰਡੀਆਂ ਵੱਲ ਤੇ ਹਟੀ ਹੋਈ ਆ ਕੱਲ ਨੂੰ ਫੇਰ ਸਿੱਧੀ ਹੋ ਜਾਣੀ ਨਿਗਾਹ ਪਰਸੋਂ ਨੂੰ ਹਾਲਾਤ ਚੱਲਦੀ ਆ ਮੈਨੂੰ ਲੱਗਦਾ ਰਾਤ ਭਰੇ ਆ ਉੱਥੇ ਚੌਂਕੌਰ ਰੋਪੜ ਦਾ ਪਤਾ ਨੀ ਹੁਣ ਰੇੜਾ ਜੋ ਤੇ ਜਾਈ ਬੂਟਾਂ ਤੱਕ ਇਹਨਾਂ ਨੇ ਭੀੜ ਜੀ ਰੱਖਣੀ ਆ ਬੰਦੇ ਵੀ ਵੋਟਾਂ ਕਰਕੇ ਸਾਰੇ ਉੜ ਜਾਵੇ ਚਲੋ ਬਾਈ ਠੀਕ ਆ ਜੀ ਇਹ ਤਾਂ ਚੱਲਦੇ ਰਹਿਣੇ।